सत श्री अकाल, तुसीं जुड़े हो नैक्सट पंजाब दे नाल। मैं सोनिया। पंजाब दे सीएम भगवंत मान वल्लों एक ऐलान किया गया सी कि 21 फरवरी यानी कि पंजाबी माँ बोली दिवस के दिन तो पहला पहला या उस दिन तक हर एक वड्डी छोटी दुकान, हर एक वड्डे ब्रांड दे वल्लों, छोटे ब्रांड दे वल्लों अपना जो नाम है उसनू पंजाबी दे विच करवाया जाए। जी हाँ, उन्हां वल्लों कहा गया सीगा भी अपने नाम नू पंजाबी दे विच कर दो। इंग्लिश दे विच एक साइड लिखा होएगा तो दूजी साइड पंजाबी दे विच लिखा होना भी लाजमी है। जेकर अजिहा नहीं किया जाता तो उन्हां दे उत्ते एक सख्त एक्शन लिया जाएगा। सो अज असी एक मार्केट दे विच पहुंचे हाँ। ये 7 फेज़ दी मार्केट है जिथे असी अगर नज़र घुमा के देखिए तो इत्थे बहुत हाले भी अजिहे शॉप्स ने, स्टोर ने, वड्डे वड्डे ब्रांड भी ने जिन्हां नूं कह सकते हैं भी जिन्हां दे वल्लों हाले भी पंजाबी दे विच जो नाम उसनू नहीं करवाया गया, पंजाबी भाषा नूं अहमियत नहीं दित्ती गई। हाले भी बहुत सारे अजिहे स्टोर ने जिन्हां ने अपने नाम नूं जो इंग्लिश दे विच ही लिखा है। उत्थी नज़र मारीए दूजी साइड तां दूजी साइड कई अजिहे बैंक भी ने, वड्डे वड्डे ब्रांड भी ने खाण दे जिन्हां नूं जिन्हां ने अपने नाम नूं पंजाबी दे विच लिखवाया है, पंजाबी नूं तवज्जो दित्ती, अहमियत दित्ती है। ये सीएम भगवंत मान दा ऐलान, एक ऐलान किया गया सीगा भी पंजाबी नूं आ जो तवज्जो दित्ती जावे, पंजाबी भाषा पहली लिखी जावे अपने नाम दे अगे। सो बहुत सारे अजिहे ब्रांड ने जिन्हां वल्लों हाले भी नहीं किया गया ते कुछ अजिहे ब्रांड ने जिन्हां दे वल्लों सीएम भगवंत मान दा जो ऐलान किया गया सी उसनूं मन लिया गया। तो उत्थे ही गल करिए सीएम भगवंत मान दी, तो उन्हां वल्लों ये भी कहा गया सीगा भी जेकर छोटे छोटे दुकानदार अपना जो नाम है दुकान दा, ब्रांड दा नाम है, अगर नहीं लगवा सकते, अगर उन्हां कोल एडे पैसे नहीं ने कि वो इस नाम नूं पंजाबी दे विच करवा लैन, वड्डे वड्डे बोर्ड जो ने पंजाबी दे विच लगवा सकन, तां उन्हां दी मदद भी कीती जाएगी। सो जिवें कि तुसीं वेख सकते हो भी हाले भी बहुत सारे अजिहे वड्डे शोरूम ने, ब्रांड ने जिन्हां नूं पंजाबी विच नहीं लिखवाया गया। उहदी तुसीं पिछे दी तस्वीरां देख सकते हो, रेमंड जो उस नूं पंजाबी दे विच कर दित्ता गया, बहुत अजिहे नाल दे बैंक भी है जिन्हां नूं पंजाबी दे विच लिखिया गया। सो हाले भी बहुत सारी दुकानां जो कि हाले भी अंग्रेजी भाषा दे विच लिखिया गया ना, जिन्हां नूं पंजाबी दे विच नहीं लिखिया गया। सो तुसीं वेख सकते हो ये जो ऐलान है सीएम भगवंत मान वल्लों किया गया सी भी पंजाबी माँ बोली दिहाड़े नूं देखदिआं उन्हां वल्लों ऐलान किया गया सीगा भी पंजाबी भाषा लिखनी लाजमी है। वो चाहे पंजाब दे किसे भी रोड दे साइन बोर्ड ही क्यों ना होण, उत्थे भी पंजाबी भाषा जो उसनूं पहले लिखिया जाणा चाहीदा, उस तों बाद बाकी भाषावां जो भी है, अंग्रेजी है, हिंदी है, उसनूं रख्या जावे, पर पहला पंजाबी भाषा नूं रख्या जावे। सो तस्वीरां तुहानूं असीं दिखा रहे हां 7 फेज़ दीआं जिथे हाले भी पंजाबी भाषा कई वड्डे ब्रांड्स दे वल्लों नहीं लिखवाई गई है। तो बहुत अच्छे स्टोर ने अजिहियां दुकानां ने जिन्हां दे वल्लों हाले भी इस नाम नूं जो आ अंग्रेजी दे विच लिखिया गया है। सो तुहाडी इस दे उत्ते की राय है, तुहाडे की विचार ने, तुसीं सानूं कमेंट सैक्शन दे विच जरूर दसो। तो इस दे नाल ही तुसीं जुड़े रहो नैक्सट पंजाब दे नाल। सत श्री अकाल, तुसीं जुड़े हो नैक्सट पंजाब दे नाल। मैं सोनिया। पंजाब दे सीएम भगवंत मान वल्लों एक ऐलान किया गया सी कि 21 फरवरी यानी कि पंजाबी माँ बोली दिवस के दिन तो पहला पहला या उस दिन तक हर एक वड्डी छोटी दुकान, हर एक वड्डे ब्रांड दे वल्लों, छोटे ब्रांड दे वल्लों अपना जो नाम है उसनू पंजाबी दे विच करवाया जावे। जी हाँ, उन्हां वल्लों कहा गया सीगा भी अपने नाम नूं पंजाबी दे विच कर दो। इंग्लिश दे विच एक साइड लिखा होएगा तो दूजी साइड पंजाबी दे विच लिखा होना भी लाजमी है। जेकर अजिहा नहीं किया जाता तो उन्हां दे उत्ते एक सख्त एक्शन लिया जाएगा। सो अज असी एक मार्केट दे विच पहुंचे हाँ। ये 7 फेज़ दी मार्केट है जिथे असी अगर नज़र घुमा के देखिए तो इत्थे बहुत हाले भी अजिहे शॉप्स ने, स्टोर ने, वड्डे वड्डे ब्रांड भी ने जिन्हां नूं कह सकते हैं भी जिन्हां दे वल्लों हाले भी पंजाबी दे विच जो नाम उसनूं नहीं करवाया गया, पंजाबी भाषा नूं अहमियत नहीं दित्ती गई। हाले भी बहुत सारे अजिहे स्टोर ने जिन्हां ने अपने नाम नूं जो इंग्लिश दे विच ही लिखा है। उत्थी नज़र मारीए दूजी साइड तां दूजी साइड कई अजिहे बैंक भी ने, वड्डे वड्डे ब्रांड भी ने खाण दे जिन्हां नूं जिन्हां ने अपने नाम नूं पंजाबी दे विच लिखवाया है, पंजाबी नूं तवज्जो दित्ती, अहमियत दित्ती है। ये सीएम भगवंत मान दा ऐलान, एक
ਐਲਾਨ ਕੀਤਾ ਗਿਆ ਸੀਗਾ ਵੀ ਪੰਜਾਬੀ ਨੂੰ ਆ ਜੋ ਤਵੱਜੋ ਦਿੱਤੀ ਜਾਵੇ, ਪੰਜਾਬੀ ਭਾਸ਼ਾ ਪਹਿਲੀ ਲਿਖੀ ਜਾਵੇ ਆਪਣੇ ਨਾਮ ਦੇ ਅੱਗੇ। ਸੋ ਬਹੁਤ ਸਾਰੇ ਅਜਿਹੇ ਬ੍ਰੈਂਡ ਨੇ ਜਿਨ੍ਹਾਂ ਵੱਲੋਂ ਹਾਲੇ ਵੀ ਨਹੀਂ ਕੀਤਾ ਗਿਆ, ਅਤੇ ਕੁਝ ਅਜਿਹੇ ਬ੍ਰੈਂਡ ਨੇ ਜਿਨ੍ਹਾਂ ਦੇ ਵੱਲੋਂ ਸੀਐਮ ਭਗਵੰਤ ਮਾਨ ਦਾ ਜੋ ਐਲਾਨ ਕੀਤਾ ਗਿਆ ਸੀ ਉਸਨੂੰ ਮੰਨ ਲਿਆ ਗਿਆ। ਅਤੇ ਉੱਥੇ ਹੀ ਗੱਲ ਕਰੀਏ ਸੀਐਮ ਭਗਵੰਤ ਮਾਨ ਦੀ, ਤਾਂ ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਸੀਗਾ ਵੀ ਜੇਕਰ ਛੋਟੇ ਛੋਟੇ ਦੁਕਾਨਦਾਰ ਆਪਣਾ ਜੋ ਨਾਮ ਹੈ ਦੁਕਾਨ ਦਾ, ਬ੍ਰੈਂਡ ਦਾ ਨਾਮ ਹੈ, ਅਗਰ ਨਹੀਂ ਲਗਵਾ ਸਕਦੇ, ਅਗਰ ਉਹਨਾਂ ਕੋਲ ਐਡੇ ਪੈਸੇ ਨਹੀਂ ਨੇ ਕਿ ਉਹ ਇਸ ਨਾਮ ਨੂੰ ਪੰਜਾਬੀ ਦੇ ਵਿੱਚ ਕਰਵਾ ਲੈਣ, ਵੱਡੇ ਵੱਡੇ ਬੋਰਡ ਜੋ ਨੇ ਪੰਜਾਬੀ ਦੇ ਵਿੱਚ ਲਗਵਾ ਸਕਣ, ਤਾਂ ਉਹਨਾਂ ਦੀ ਮਦਦ ਵੀ ਕੀਤੀ ਜਾਵੇਗੀ। ਸੋ ਜਿਵੇਂ ਕਿ ਤੁਸੀਂ ਵੇਖ ਸਕਦੇ ਹੋ ਵੀ ਹਾਲੇ ਵੀ ਬਹੁਤ ਸਾਰੇ ਅਜਿਹੇ ਵੱਡੇ ਸ਼ੋਰੂਮ ਨੇ, ਬ੍ਰੈਂਡ ਨੇ, ਜਿਨ੍ਹਾਂ ਨੂੰ ਪੰਜਾਬੀ ਵਿੱਚ ਨਹੀਂ ਲਿਖਵਾਇਆ ਗਿਆ। ਉਹਦੀ ਤੁਸੀਂ ਪਿੱਛੇ ਦੀਆਂ ਤਸਵੀਰਾਂ ਦੇਖ ਸਕਦੇ ਹੋ, ਰੇਮੰਡ ਜੋ ਉਸਨੂੰ ਪੰਜਾਬੀ ਦੇ ਵਿੱਚ ਕਰ ਦਿੱਤਾ ਗਿਆ, ਬਹੁਤ ਅਜਿਹੇ ਨਾਲ ਦੇ ਬੈਂਕ ਵੀ ਹੈ ਜਿਨ੍ਹਾਂ ਨੂੰ ਪੰਜਾਬੀ ਦੇ ਵਿੱਚ ਲਿਖਿਆ ਗਿਆ। ਸੋ ਹਾਲੇ ਵੀ ਬਹੁਤ ਸਾਰੀਆਂ ਦੁਕਾਨਾਂ ਜੋ ਕਿ ਹਾਲੇ ਵੀ ਅੰਗਰੇਜ਼ੀ ਭਾਸ਼ਾ ਦੇ ਵਿੱਚ ਲਿਖੀਆਂ ਗਿਆ ਨਾ, ਜਿਨ੍ਹਾਂ ਨੂੰ ਪੰਜਾਬੀ ਦੇ ਵਿੱਚ ਨਹੀਂ ਲਿਖਿਆ ਗਿਆ। ਸੋ ਤੁਸੀਂ ਵੇਖ ਸਕਦੇ ਹੋ ਇਹ ਜੋ ਐਲਾਨ ਹੈ ਸੀਐਮ ਭਗਵੰਤ ਮਾਨ ਵੱਲੋਂ ਕੀਤਾ ਗਿਆ ਸੀਗਾ ਵੀ ਪੰਜਾਬੀ ਮਾਂ ਬੋਲੀ ਦਿਹਾੜੇ ਨੂੰ ਦੇਖਦਿਆਂ ਉਹਨਾਂ ਵੱਲੋਂ ਇਹ ਐਲਾਨ ਕੀਤਾ ਗਿਆ ਸੀਗਾ ਵੀ ਪੰਜਾਬੀ ਭਾਸ਼ਾ ਲਿਖਣੀ ਲਾਜ਼ਮੀ ਹੈ। ਉਹ ਚਾਹੇ ਪੰਜਾਬ ਦੇ ਕਿਸੇ ਵੀ ਰੋਡ ਦੇ ਸਾਈਨ ਬੋਰਡ ਹੀ ਕਿਉਂ ਨਾ ਹੋਣ, ਉੱਥੇ ਵੀ ਪੰਜਾਬੀ ਭਾਸ਼ਾ ਜੋ ਉਸਨੂੰ ਪਹਿਲੇ ਲਿਖਿਆ ਜਾਣਾ ਚਾਹੀਦਾ, ਉਸ ਤੋਂ ਬਾਅਦ ਬਾਕੀ ਭਾਸ਼ਾਵਾਂ ਜੋ ਵੀ ਆ, ਅੰਗਰੇਜ਼ੀ ਹੈ, ਹਿੰਦੀ ਆ, ਉਸਨੂੰ ਰੱਖਿਆ ਜਾਵੇ, ਪਰ ਪਹਿਲਾਂ ਪੰਜਾਬੀ ਭਾਸ਼ਾ ਨੂੰ ਰੱਖਿਆ ਜਾਵੇ। ਸੋ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ 7 ਫੇਸ ਦੀਆਂ, ਜਿੱਥੇ ਹਾਲੇ ਵੀ ਪੰਜਾਬੀ ਭਾਸ਼ਾ ਕਈ ਵੱਡੇ ਬ੍ਰਾਂਡਸ ਦੇ ਵੱਲੋਂ ਨਹੀਂ ਲਿਖਵਾਈ ਗਈ ਹੈ। ਅਤੇ ਬਹੁਤ ਅਜਿਹੇ ਸਟੋਰ ਨੇ, ਅਜਿਹੀਆਂ ਦੁਕਾਨਾਂ ਨੇ ਜਿਨ੍ਹਾਂ ਦੇ ਵੱਲੋਂ ਹਾਲੇ ਵੀ ਇਸ ਨਾਮ ਨੂੰ ਜੋ ਆ ਅੰਗਰੇਜ਼ੀ ਦੇ ਵਿੱਚ ਹੀ ਲਿਖਿਆ ਗਿਆ। ਸੋ ਤੁਹਾਡੀ ਇਸ ਦੇ ਉੱਤੇ ਕੀ ਰਾਏ ਹੈ, ਤੁਹਾਡੇ ਕੀ ਵਿਚਾਰ ਨੇ, ਤੁਸੀਂ ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸੋ। ਅਤੇ ਇਸ ਦੇ ਨਾਲ ਹੀ ਤੁਸੀਂ ਜੁੜੇ ਰਹੋ ਨੈਕਸਟ ਪੰਜਾਬ ਦੇ ਨਾਲ। ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਨੈਕਸਟ ਪੰਜਾਬ ਦੇ ਨਾਲ, ਮੈਂ ਸੋਨੀਆ। ਪੰਜਾਬ ਦੇ ਸੀਐਮ ਭਗਵੰਤ ਮਾਨ ਵੱਲੋਂ ਇੱਕ ਐਲਾਨ ਕੀਤਾ ਗਿਆ ਸੀ ਕਿ 21 ਫਰਵਰੀ ਯਾਨੀ ਕਿ ਪੰਜਾਬੀ ਮਾਂ ਬੋਲੀ ਦਿਵਸ ਦੇ ਦਿਨ ਤੋਂ ਪਹਿਲਾਂ ਜਾਂ ਉਸ ਦਿਨ ਤੱਕ ਹਰ ਇੱਕ ਵੱਡੀ ਛੋਟੀ ਦੁਕਾਨ, ਹਰ ਇੱਕ ਵੱਡੇ ਬ੍ਰੈਂਡ ਦੇ ਵੱਲੋਂ, ਛੋਟੇ ਬ੍ਰੈਂਡ ਦੇ ਵੱਲੋਂ ਆਪਣਾ ਜੋ ਨਾਮ ਹੈ ਉਸ ਨੂੰ ਪੰਜਾਬੀ ਦੇ ਵਿੱਚ ਕਰਵਾਇਆ ਜਾਵੇ। ਜੀ ਹਾਂ, ਉਹਨਾਂ ਵੱਲੋਂ ਕਿਹਾ ਗਿਆ ਸੀਗਾ ਵੀ ਆਪਣੇ ਨਾਮ ਨੂੰ ਪੰਜਾਬੀ ਦੇ ਵਿੱਚ ਕਰ ਦਿਓ। ਇੰਗਲਿਸ਼ ਦੇ ਵਿੱਚ ਇੱਕ ਸਾਈਡ ਲਿਖਿਆ ਹੋਏਗਾ ਤਾਂ ਦੂਜੀ ਸਾਈਡ ਪੰਜਾਬੀ ਦੇ ਵਿੱਚ ਲਿਖਿਆ ਹੋਣਾ ਵੀ ਲਾਜ਼ਮੀ ਹੈ। ਜੇਕਰ ਅਜਿਹਾ ਨਹੀਂ ਕੀਤਾ ਜਾਂਦਾ ਤਾਂ ਉਹਨਾਂ ਦੇ ਉੱਤੇ ਇੱਕ ਸਖਤ ਐਕਸ਼ਨ ਲਿਆ ਜਾਏਗਾ। ਸੋ ਅੱਜ ਅਸੀਂ ਇੱਕ ਮਾਰਕੀਟ ਦੇ ਵਿੱਚ ਪਹੁੰਚੇ ਹਾਂ, ਇਹ 7 ਫੇਸ ਦੀ ਮਾਰਕੀਟ ਆ, ਜਿੱਥੇ ਅਸੀਂ ਅਗਰ ਨਜ਼ਰ ਘੁਮਾ ਕੇ ਦੇਖੀਏ ਤਾਂ ਇੱਥੇ ਬਹੁਤ ਹਾਲੇ ਵੀ ਅਜਿਹੇ ਸ਼ੋਪਸ ਨੇ, ਸਟੋਰ ਨੇ, ਵੱਡੇ ਵੱਡੇ ਬ੍ਰੈਂਡ ਵੀ ਨੇ ਜਿਨ੍ਹਾਂ ਨੂੰ ਕਹਿ ਸਕਦੇ ਹਾਂ ਵੀ ਜਿਨ੍ਹਾਂ ਦੇ ਵੱਲੋਂ ਹਾਲੇ ਵੀ ਪੰਜਾਬੀ ਦੇ ਵਿੱਚ ਜੋ ਨਾਮ ਉਸਨੂੰ ਨਹੀਂ ਕਰਵਾਇਆ ਗਿਆ, ਪੰਜਾਬੀ ਭਾਸ਼ਾ ਨੂੰ ਅਹਿਮੀਅਤ ਨਹੀਂ ਦਿੱਤੀ ਗਈ। ਹਾਲੇ ਵੀ ਬਹੁਤ ਸਾਰੇ ਅਜਿਹੇ ਸਟੋਰ ਨੇ ਜਿਨ੍ਹਾਂ ਨੇ ਆਪਣੇ ਨਾਮ ਨੂੰ ਜੋ ਇੰਗਲਿਸ਼ ਦੇ ਵਿੱਚ ਹੀ ਲਿਖਿਆ ਹੈ। ਉੱਥੇ ਨਜ਼ਰ ਮਾਰੀਏ ਦੂਜੀ ਸਾਈਡ, ਤਾਂ ਦੂਜੀ ਸਾਈਡ ਕਈ ਅਜਿਹੇ ਬੈਂਕ ਵੀ ਨੇ, ਵੱਡੇ ਵੱਡੇ ਬ੍ਰੈਂਡ ਵੀ ਨੇ ਖਾਣ ਦੇ, ਜਿਨ੍ਹਾਂ ਨੇ ਆਪਣੇ ਨਾਮ ਨੂੰ ਪੰਜਾਬੀ ਦੇ ਵਿੱਚ ਲਿਖਵਾਇਆ ਹੈ, ਪੰਜਾਬੀ ਨੂੰ ਤਵੱਜੋ ਦਿੱਤੀ, ਅਹਿਮੀਅਤ ਦਿੱਤੀ ਹੈ। ਇਹ ਸੀਐਮ ਭਗਵੰਤ ਮਾਨ ਦਾ ਐਲਾਨ, ਇੱਕ ਐਲਾਨ ਕੀਤਾ ਗਿਆ ਸੀਗਾ ਵੀ ਪੰਜਾਬੀ ਨੂੰ ਆ ਜੋ ਤਵੱਜੋ ਦਿੱਤੀ ਜਾਵੇ, ਪੰਜਾਬੀ ਭਾਸ਼ਾ ਪਹਿਲੀ ਲਿਖੀ ਜਾਵੇ ਆਪਣੇ ਨਾਮ ਦੇ ਅੱਗੇ। ਸੋ ਬਹੁਤ ਸਾਰੇ ਅਜਿਹੇ ਬ੍ਰੈਂਡ ਨੇ ਜਿਨ੍ਹਾਂ ਵੱਲੋਂ ਹਾਲੇ ਵੀ ਨਹੀਂ ਕੀਤਾ ਗਿਆ, ਅਤੇ ਕੁਝ ਅਜਿਹੇ ਬ੍ਰੈਂਡ ਨੇ ਜਿਨ੍ਹਾਂ ਦੇ ਵੱਲੋਂ ਸੀਐਮ ਭਗਵੰਤ ਮਾਨ ਦਾ ਜੋ ਐਲਾਨ ਕੀਤਾ ਗਿਆ ਸੀ ਉਸਨੂੰ ਮੰਨ ਲਿਆ ਗਿਆ। ਅਤੇ ਉੱਥੇ ਹੀ ਗੱਲ ਕਰੀਏ ਸੀਐਮ ਭਗਵੰਤ ਮਾਨ ਦੀ, ਤਾਂ ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਸੀਗਾ ਵੀ ਜੇਕਰ ਛੋਟੇ ਛੋਟੇ ਦੁਕਾਨਦਾਰ ਆਪਣਾ ਜੋ ਨਾਮ ਹੈ ਦੁਕਾਨ ਦਾ, ਬ੍ਰੈਂਡ ਦਾ ਨਾਮ ਹੈ, ਅਗਰ ਨਹੀਂ ਲਗਵਾ ਸਕਦੇ, ਅਗਰ ਉਹਨਾਂ ਕੋਲ ਐਡੇ ਪੈਸੇ ਨਹੀਂ ਨੇ ਕਿ ਉਹ ਇਸ ਨਾਮ ਨੂੰ ਪੰਜਾਬੀ ਦੇ ਵਿੱਚ ਕਰਵਾ ਲੈਣ, ਵੱਡੇ ਵੱਡੇ ਬੋਰਡ ਜੋ ਨੇ ਪੰਜਾਬੀ ਦੇ ਵਿੱਚ ਲਗਵਾ ਸਕਣ, ਤਾਂ ਉਹਨਾਂ ਦੀ ਮਦਦ ਵੀ ਕੀਤੀ ਜਾਵੇਗੀ। ਸੋ ਜਿਵੇਂ ਕਿ ਤੁਸੀਂ ਵੇਖ ਸਕਦੇ ਹੋ ਵੀ ਹਾਲੇ ਵੀ ਬਹੁਤ ਸਾਰੇ ਅਜਿਹੇ ਵੱਡੇ ਸ਼ੋਰੂਮ ਨੇ, ਬ੍ਰੈਂਡ ਨੇ, ਜਿਨ੍ਹਾਂ ਨੂੰ ਪੰਜਾਬੀ ਵਿੱਚ ਨਹੀਂ ਲਿਖਵਾਇਆ ਗਿਆ। ਉਹਦੀ ਤੁਸੀਂ ਪਿੱਛੇ ਦੀਆਂ ਤਸਵੀਰਾਂ ਦੇਖ ਸਕਦੇ ਹੋ, ਰੇਮੰਡ ਜੋ ਉਸਨੂੰ ਪੰਜਾਬੀ ਦੇ ਵਿੱਚ ਕਰ ਦਿੱਤਾ ਗਿਆ, ਬਹੁਤ ਅਜਿਹੇ ਨਾਲ ਦੇ ਬੈਂਕ ਵੀ ਹੈ ਜਿਨ੍ਹਾਂ ਨੂੰ ਪੰਜਾਬੀ ਦੇ ਵਿੱਚ ਲਿਖਿਆ ਗਿਆ। ਸੋ ਹਾਲੇ ਵੀ ਬਹੁਤ ਸਾਰੀਆਂ ਦੁਕਾਨਾਂ ਜੋ ਕਿ ਹਾਲੇ ਵੀ ਅੰਗਰੇਜ਼ੀ ਭਾਸ਼ਾ ਦੇ ਵਿੱਚ ਲਿਖੀਆਂ ਗਿਆ ਨਾ, ਜਿਨ੍ਹਾਂ ਨੂੰ ਪੰਜਾਬੀ ਦੇ ਵਿੱਚ ਨਹੀਂ ਲਿਖਿਆ ਗਿਆ। ਸੋ ਤੁਸੀਂ ਵੇਖ ਸਕਦੇ ਹੋ ਇਹ ਜੋ ਐਲਾਨ ਹੈ ਸੀਐਮ ਭਗਵੰਤ ਮਾਨ ਵੱਲੋਂ ਕੀਤਾ ਗਿਆ ਸੀਗਾ ਵੀ ਪੰਜਾਬੀ ਮਾਂ ਬੋਲੀ ਦਿਹਾੜੇ ਨੂੰ ਦੇਖਦਿਆਂ ਉਹਨਾਂ ਵੱਲੋਂ ਇਹ ਐਲਾਨ ਕੀਤਾ ਗਿਆ ਸੀਗਾ ਵੀ ਪੰਜਾਬੀ ਭਾਸ਼ਾ ਲਿਖਣੀ ਲਾਜ਼ਮੀ ਹੈ। ਉਹ ਚਾਹੇ ਪੰਜਾਬ ਦੇ ਕਿਸੇ ਵੀ ਰੋਡ ਦੇ ਸਾਈਨ ਬੋਰਡ ਹੀ ਕਿਉਂ ਨਾ ਹੋਣ, ਉੱਥੇ ਵੀ ਪੰਜਾਬੀ ਭਾਸ਼ਾ ਜੋ ਉਸਨੂੰ ਪਹਿਲੇ ਲਿਖਿਆ ਜਾਣਾ ਚਾਹੀਦਾ, ਉਸ ਤੋਂ ਬਾਅਦ ਬਾਕੀ ਭਾਸ਼ਾਵਾਂ ਜੋ ਵੀ ਆ, ਅੰਗਰੇਜ਼ੀ ਹੈ, ਹਿੰਦੀ ਆ, ਉਸਨੂੰ ਰੱਖਿਆ ਜਾਵੇ, ਪਰ ਪਹਿਲਾਂ ਪੰਜਾਬੀ ਭਾਸ਼ਾ ਨੂੰ ਰੱਖਿਆ ਜਾਵੇ। ਸੋ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ 7 ਫੇਸ ਦੀਆਂ, ਜਿੱਥੇ ਹਾਲੇ ਵੀ ਪੰਜਾਬੀ ਭਾਸ਼ਾ
कई वड्डे ब्रांड्स के वलों नहीं लिखवाई गई है। तो बहुत अच्छे स्टोर ने अजिहे दुकाना ने जिन्हों के वलों हाले भी इस नाम नू जो है अंग्रेजी के विच लिखा गया है। सो तुहाडी इस दे उते की राय है, तुहाडे की विचार ने, तुसी सानू कमेंट सैक्शन के विच जरूर दसो। तो इस दे नाल ही तुसी जुड़े रहो नैक्सट पंजाब के नाल।